ਇੱਕ ਦਿਨ ਮੋਹ ਨੇਰੇ ਸਾ ਉੱਠ ਤੁਰਿਆ ਕਰੂੰ ਆਸਰਾ ਰੱਖ ਖੁਦਾ ਤੇ ਮੈਂ ਡੱਕੋ ਢੋਲਿਆਂ ਦੀ ਲਹਿਰ ਬਹਿਰ ਅੰਦਰ ਜਾ ਪਹੁੰਚਿਆ Ravi ਦਰਿਆ ਤੇ ਮੈਂ ਕਦੇ ਟੁੱਬੀਆਂ ਮਾਰੀਆਂ ਸੋਚ ਅੰਦਰ ਕਦੀ ਉੱਡਦਾ ਰਿਹਾ ਹਵਾ ਤੇ ਮੈਂ ਖੰਡੇ ਪੁੰਡੇ ਖਿਆਲਾਂ ਨੂੰ ਕਰ ਇਕੱਠਾ ਤੁਰ ਫਿਰ ਜਾ ਬੈਠਾ ਇਕ ਜਾਤੇ ਮੈਂ ਤਦੇ ਫੁਰੀ ਵਿਚਾਰਿਉ ਤਾਰ ਸਾਰੇ ਹੁੰਦੇ ਬੜੇ ਮਹਿਬੂਬ ਕਰਤਾਰ ਦੇ ਨੇ ਸ਼ਕਤੀ ਆਤਮਾ ਦੇਵੇ ਪਰਮਾਤਮਾ ਦੀ ਫਿਰ ਕਿਉਂ ਦੁੱਖ ਤੇ ਜ਼ੁਲਮ ਸਹਾਰਦੇ ਨੇ ਇੰਨੇ ਵਿੱਚ ਇੱਕ ਰੇਤ ਦੇ ਉੱਡ ਢੇਰੀ ਮੇਰੇ ਕੋਲ ਆ ਕੇ ਡੇਰਾ ਲਾ ਬੈਠੀ ਸੂਰਜ ਨਿਕਲਿਆ ਉਤਰੀ ਕਿਰਨ ਪਹਿਲੀ ਉਧਰ ਰੇਤ ਦੇ ਜ਼ਰੇ ਤੇ ਆ ਬੈਠੀ ਰੀਸ਼ਮ ਪਾਣੀ ਦੀ ਪੁੜਕ ਕੇ ਲਹਿਰ ਵਿੱਚੋਂ ਉਧਰ ਕਿਰਨ ਦੇ ਸਾਹਮਣੇ ਜਾ ਬੈਠੀ ਉਧਰ ਵਾਰਾਣੀ ਗੱਲਾਂ ਕਰਨ ਬਦਲੇ ਬਰਕਾ ਬੁਲਬੁਲੇ ਦਾ ਮੂੰਹ ਤੇ ਪਾ ਬੈਠੀ ਵਖੋ ਵਖਰੇ ਜ਼ੁਲਮ ਦੇ ਸਫੇ ਉੱਤੇ ਸ਼ਾਂਤਮਈ ਤਸਵੀਰ ਵੇਖੌਣ ਲੱਗੇ ਮੇਰੇ ਸਾਹਮਣੇ ਆਣ ਕੇ ਤਤ ਚਾਰੇ ਪੰਨ ਗੁਰੂ ਦਾ ਹਾਲ ਸੁਣਾਉਣ ਲੱਗੇ ਬੋਲੇ ਰੇਤ ਕੇ ਮੈਂ ਹਾਂ ਓ ਮਿੱਟੀ ਅਰਜਨ ਜੀ ਉਹ ਦੀ ਟਹਿਲ ਕਮਾਉਣ ਵਾਲੀ ਦੱਬੇ ਕੱਢ ਕੇ ਤਪੀ ਸੰਤੋਖ ਸਰਚੋਂ ਗੁਰੂ ਸਾਹਿਬ ਤੋਂ ਮੁਕਤੀ ਦੇਵਾਂਣ ਵਾਲੀ ਬਾਬੇ ਬੁੱਢੇ ਦੀ ਟੋਕਰੀ ਵਿੱਚ ਪੈ ਕੇ ਖਾਨ ਜਹਾਂ ਦੀ ਮਰਗ ਗਵਾਉਣ ਵਾਲੀ ਆਖਾਂ ਕਿਸ ਤਰ੍ਹਾਂ ਜੀਵਨਾ ਆਖ ਸਕੇ ਮੈਂ ਉਹ ਦੇਖ ਤੇ ਲੋਹ ਨੂੰ ਚਾਉਣ ਵਾਲੀ ਪਰ ਜੇ ਹੁਕਮ ਦੀ ਬੱਦੀ ਮੈਂ ਨਾ ਹੁੰਦੀ ਤਾਂ ਤੇ ਆਪਣੇ ਹੱਥ ਵੇਖਾ ਦਿੰਦੀ ਖੱਡਾ ਹੁੰਦੀਆਂ ਰੰਗ ਮਹੱਲ ਉੱਚੇ ਸਾਰੇ ਸ਼ਹਿਰ ਦਾ ਥੇ ਬਣਾ ਦਿੰਦੀ ਸੁਣ ਕੇ ਤੁਬਕੇ ਦੇ ਜਿਗਰ ਵਿੱਚ ਲਹਿਰ ਉਠੀ ਕੰਬ ਕੰਬ ਕੇ ਹੰਝੂ ਵਗਾ ਦਿੱਤੇ ਕਹਿਣ ਲੱਗਾ ਮੈਂ ਅਮਰ ਦੇ ਜਹੇ ਸੋਮੇ ਬਰਕਤ ਗੁਰੂ ਦੀ ਨਾਲ ਚਲਾ ਦਿੱਤੇ ਦੁੱਖ ਭੰਜਨੀ ਅਜੇ ਗਵਾ ਮੇਰੀ ਜਿੱਥੇ ਪਿੰਗਲੇ ਸੁਖੀ ਬਣਾ ਦਿੱਤੇ ਕਦੀ ਕੋੜਿਆਂ ਰੁੱੜਦਿਆਂ ਜਾਂਦਿਆਂ ਨੂੰ ਤਰਨ ਤਾਰਨ ਦੇ ਵੱਲ ਸੇਖਾ ਦਿੱਤੇ ਕਰਦਾ ਕੀ ਮੈਂ ਕਦੀ ਜੇ ਇੱਕ ਵਾਰੀ ਸ਼ਾਂਤ ਪੁੰਜਦਾ ਮੈਨੂੰ ਫਰਮਾਨ ਹੁੰਦਾ ਮੇਰੇ ਇੱਕ ਇੱਕ ਤਬ ਕਿਉਂ ਤੁਸੀਂ ਵੇਂਦੇ ਜਾਰੀ ਨੂ ਦਾ ਫੇਰ ਤੂਫਾਨ ਹੁੰਦਾ ਬੋਲੀਵਾ ਮੈਂ ਗੁਰਾਂ ਦੀ ਟਹਿਲ ਅੰਦਰ ਬੜੇ ਸੁੱਖਾਂ ਦੇ ਸਾਸ ਲੰਗਾਮ ਦੀ ਸਾ ਕਦੀ ਪੱਖਾ ਸਰਾਣ ਤੇ ਝੱਲਦੀ ਸਾ ਪੈਰ ਚੁੰਮ ਕੇ ਕਦੀ ਜਗਾਮ ਦੀ ਸਾ ਕਿਸੇ ਗੈਰ ਦੀ ਹੋਏ ਹੋਏ ਅੱਖ ਕੈਰੀ ਸੋਲੀ ਖਾਨ ਵਾਂਗਰ ਜੇ ਕਰ ਪਾਵਦੀ ਸਾਂ ਸਣੇ ਘੋੜਿਆਂ ਉਹੋ ਜਿਹੇ ਪਾਪੀਆਂ ਨੂੰ ਸੁੱਟ ਆਵੇ ਦੇ ਵਿੱਚ ਜਲ ਆਮਦੀ ਸਾਂ ਮਿਲਦੀ ਆਗਿਆ ਕਦੇ ਜੇ ਗੁਰੂ ਜੀ ਦੀ ਜ਼ੁਲਮੀ ਮਾਰ ਦੇਂਦੀ ਸਾਂ ਘੁੱਟ ਕੇ ਮੈਂ ਫੜ ਕੇ ਪਾਰ ਸਮੁੰਦਰੋਂ ਸੁੱਟ ਦੇਂਦੀ ਰੁੱਖ ਜ਼ੁਲਮ ਦਾ ਜੜਾਂ ਤੋਂ ਪੁੱਟ ਕੇ ਮੈਂ बोले किरਨ ਪੜ ਗੋਲੜੇ ਗੁਰੂ ਜੀ ਦੇ ਹਾਉ ਨਾੜ ਜਵਾਲਾ ਪਹਾੜ ਦੀ ਮੈਂ ਫੈਸਾ ਜਾੜ ਦੀ ਤਾਲ ਮੈਂ ਹੀਰ ਖੀਦਾ ਆਵੇ ਵਿੱਚ ਸਾਂਵੈਰੀ ਨੂੰ ਸਾੜਦੀ ਮੈਂ ਸ਼ਾਂਤ ਮਯੋ ਤਾਰ ਦੇ ਜ਼ਰਾ ਜੇ ਕਰ ਪਿੱਜੀ ਅੱਖਰ ਆਜ਼ਾਦੀ ਤਾੜਦੀ ਮੈਂ ਉਥੇ ਚਿਖਾ ਗੁਲਜਾਰ ਬਣਾਈ ਹੈ ਸੀ ਇਥੇ ਸਵਰਗ ਹਰ ਕੋਲੇ ਚਵਾੜਦੀ ਮੈਂ ਐ ਪਰੇਸਥਾਂ ਰਾਮ ਜੀ ਨਿਆੜੀ ਸੀ ਜਿਹਨੂੰ ਖੋਲ ਕੇ ਗੁਰੂ ਨੇ ਦੱਸਣਾ ਸੀ ਸ਼ਰਫ ਸੱਚ ਨੂੰ ਕਦੀ ਨਹੀਂ ਆਂਚ ਹੁੰਦੀ ਚੜ ਕੇ ਲੋ ਤੇ ਖਿੜਖਿੜ ਹੱਸਣਾ ਸੀ